ਹਾਂਜੀ, ਤਾਂ ਅੱਜ ਆਪਾਂ ਤੁਹਾਨੂੰ ਦੱਸਾਂਗੇ ਲਾਲ ਦਵਾਈ ਦਾ ਨਾਮ ਆ। ਸਭ ਤੋਂ ਪੁਰਾਣੀ ਦਵਾਈ ਏ। ਠੀਕ ਹੈ ਜੀ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ। ਲੋਕੀ ਅੱਜ ਤੱਕ ਇਹਨੂੰ ਪਸੰਦ ਕਰਦੇ ਆ ਦਵਾਈ ਨੂੰ। ਪਰ ਇਹ ਹਰ ਇੱਕ ਮੈਡੀਕਲ ਸਟੋਰ ਤੋਂ ਤੁਹਾਨੂੰ ਮਿਲਣੀ ਵੀ ਨਹੀਂ। ਡਿਸਟੈਕੀ ਕਫ ਰਿਲੀਵਰ, ਜਿਹਨੂੰ ਆਪਾਂ ਮੰਗਦੇ ਨੇ ਨਾ RMP ਡਾਕਟਰ ਦੇ ਕੋਲ ਜਾ ਕੇ, ਲਾਲ ਰੰਗ ਦੀ ਦਵਾਈ ਦੇ ਦਿਓ ਠੰਡੀ, ਇਹ ਉਹ ਦਵਾਈ ਹੈ ਸਭ ਤੋਂ ਪੁਰਾਣੀ ਅਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਦੀ। ਖੰਘ ਵਾਸਤੇ, ਗਲੇ ਦੇ ਖਾਰਸ਼ ਹੁੰਦੀ ਹੋਵੇ ਉਹਦੇ ਲਈ, ਠੰਡ ਪਾਉਂਦੀ ਪੂਰੀ। ਠੀਕ ਹੈ ਜੀ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ ਇਹਦਾ। ਡਿਸਟ੍ਰਿਕੇ ਕਫ ਰਿਲੀਵਰ। ਬਾਕੀ ਤੁਸੀਂ ਇਹਦੇ ਵਿੱਚ ਪੜ੍ਹ ਸਕਦੇ ਕੀ ਹੈਗਾ। ਇਹ ਪੁਰਾਣੀ ਤੋਂ ਪੁਰਾਣੀ ਖੰਘ ਲਈ ਵੀ ਬਹੁਤ ਲਾਭਦਾਇਕ। ਹਰ ਤਰ੍ਹਾਂ ਦੀ ਖੰਘ ਹੋਵੇ, ਜਿੰਨੀ ਮਰਜ਼ੀ ਪੁਰਾਣੀ ਹੋਵੇ। ਇਹਦਾ ਨਾਂ ਆਮ ਤੌਰ 'ਤੇ ਵਰਤਿਆ ਜਾਂਦਾ ਵਾ ਲਾਲ ਦਵਾਈ। ਠੀਕ ਹੈ ਜੀ। ਬਾਕੀ ਦੱਸਿਓ ਤੁਸੀਂ ਕਿਵੇਂ ਲੱਗਾ ਤੁਹਾਨੂੰ। ਹੁਣ ਤਾਂ ਫਿਲਹਾਲ ਥੋੜ੍ਹੀ ਜਿਹੀ ਰਹਿ ਗਈ, ਆਵੇ ਖਤਮ ਹੋ ਗਈ। ਹੋਰ ਲੈ ਕੇ ਆਵਾਂਗੇ।